ਅਸਲਾਮ ਅਲੈਕਮ ਦੋਸਤ ਗਾਈਜ਼, ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਮੇਰੀ ਇਹ ਟਿਕਟੋਕ ਲਾਜ਼ਮੀ ਵੇਖਣੀ, ਕਿਉਂਕਿ ਜਿਹੜੇ ਬੰਦੇ ਲਾਇਕ ਅੱਲਾ ਦਾ ਨਾਂ ਲੈ ਕੇ ਜਾਂ ਉਹਦਾ ਕੁਰਾਨ ਉਹਦੀ ਤਲਾਵਤ ਜਾਂ ਉਹਦੀ ਸੂਰਤ ਸਾਹਮਣੇ ਕਰਕੇ ਅਤੇ ਨਾਲ ਆਉਂਦੇ ਨੇ, ਉਹ ਇਨਸਾਨ ਦਾ ਬੱਚਾ ਨਹੀਂ, ਸੂਰ ਦਾ ਬੱਚਾ ਜਿਹੜਾ ਵੀਡੀਓ ਉੱਤੇ ਕਰੇਗਾ, ਇਹਨੂੰ ਲਾਇਕ ਦਿਓ। ਅੱਛਾ, ਤੁਹਾਨੂੰ ਬਹੁਤ ਹੀ ਸ਼ੌਕ ਹੈ ਲਾਇਕ ਲਵਣ ਦੀ, ਤਾਂ ਤੁਸੀਂ ਕੰਮ ਐਸਾ ਕਰੋ ਜਿਹਦੇ 'ਚ ਤੁਹਾਨੂੰ ਲਾਇਕ ਵੀ ਮਿਲੇ, ਕਮੈਂਟਸ ਵੀ ਮਿਲੇ, ਸਭ ਕੁਝ ਮਿਲੇ। ਅਤੇ ਲੇਕਿਨ ਇਹ ਇੱਜ਼ਤ ਹੈ, ਹਰ ਬੰਦਾ ਆਪਦੀ ਮਿਹਨਤ ਕਰਦਾ, ਤੁਸੀਂ ਲੈਣਾ ਲਾਇਕ ਤਾਂ ਕੰਮ ਐਸਾ ਕਰੋ ਨਾ, ਨਾ ਕਿ ਉਹ ਕਰੋ ਵੀ ਹੁਣ ਵੇਖੋ ਪੜ੍ਹਨ ਵਾਲਾ ਕੁਰਾਨ ਹੈ, ਇਹਦੇ ਵਾਸਤੇ ਤਾਂ ਜਾਨ ਵੀ ਕੁਰਬਾਨ ਹੈ। ਲੇਕਿਨ ਇਹ ਨਹੀਂ ਵੀ ਇਹਦਾ ਵਾਸਤਾ ਦੇ ਕੇ ਤੁਸੀਂ ਲਾਇਕ ਲੈਂਦੇ ਨੇ, ਕੋਈ ਇਨਸਾਨਾਂ ਵਾਲਾ ਕੰਮ ਕਰੋ। ਕੋਈ ਬੰਦਾ ਨਹੀਂ ਕਰ ਸਕਦਾ, ਕੋਈ ਕਰ ਸਕਦਾ, ਕੈਸੇ ਨੇ ਗਏ। ਮਿਹਰਬਾਨੀ ਕਰੋ, ਤੁਸੀਂ ਆਪਦਾ ਫਨ ਵੀ ਖਾਓ, ਲਾਇਕ ਲਓ।